71 हो रहे ने ते जल्दी जिहड़ा है इत्थों जिहड़ा जथा वा है इह रवाना होएगा मोहाली दे लई। बंदी सिंघां दी रिहाई दे लई इक कौम है जिहड़ी लड़ाई लड़दी पई है। तां तुसीं देख सकदे हो शुरुआती इत्थों दीआं जिहड़ियां तस्वीरां ने कि भारी गिणती दे विच जिहड़े सिख ने जिहड़ियां संगतां ने इत्थे इकट्ठियां होणियां शुरू हो चुकियां ने। भाई अमृतपाल सिंह जिहड़े ने उह वी आ इत्थे पहुँच चुके ने ते कोशिश करते हैं उन्होंने भी आप गलबात करते हैं। हाँ जी भाई अमृतपाल सिंह जी साढ़े नाल ने। भाई साहब वाहिगुरु जी का खालसा वाहिगुरु जी की फतेह। अज तुसी जा रहे हो भारी गिनती संगतां तुहाडे नाल ने बंदी सिंघां दी रिहाई दे लई लड़ाई लड़न जिहड़ी जा रहे हो तां की लगता पिया सरकार नूं हुण झुकना पेगा कि किन्ना चिर आखिर मतलब इहो जिहड़े संघर्ष सानूं करने पैणे ने। देखो सब तो जरूरी जी समझण की लोड़ है भी ये गुलामी झोप जहा सारा कुछ है। असीं इहनूं कल्ला इह ना समझिए भी साडे कुछ बंदे अंदर ने ते असीं उहनां नूं बाहर लैके आउणा है। ये सानूं सोचना चाहिए भी बंदे साडे अंदर गए क्यों। पहलां साडे दे जिहड़ा तशद्दुद होया लॉ एंड ऑर्डर जिहड़ा सी उहने अपना काम छड्ड के साडे उल्ट भुगतिया। संविधान दे सारियां धज्जियां उड़ा के सानूं मारिया गया। उस तो बाद साडे बंदियां नूं अपना आप डिफेंड कर ली अपने कल्चर नूं अपने धर्म नूं बचाउण लई आप मैदान चाउणा पिया। उहदे नतीजे वजों जिहड़ा लॉ एंड ऑर्डर साडे उल्ट सी इहनां ने बहाना बणाया भी उह टुट गया। साडे बंदियां दे आप कारवाइयां करन दे कारण लॉ एंड ऑर्डर टुट्टिया। उस चक्कर 'च इहनां नूं सजावां सुणातियां। हुण उहदे ते भी सजावां सुणाउण दे बावजूद इहनां दे सिस्टम 'च वैसे ते सजावां बणदियां नहीं क्योंकि जदों इहनां नूं जंगी कैदी मन्निया इहनां नूं उहनां ने पोलिटिकल प्रिजनस मन्निया ते जे जंग खत्म हो गई है ये कहिंदे खाड़कूवाद खत्म हो गया फिर उन्होंने अंदर रखने का कोई तुक नहीं बनती। और उन्होंने अंदर रख्या होया उन्होंने बाहर कढ़ने की बजाय हुण सजावां पूरी हो गई जे 10 साल की उम्र कैद है तो एक 20 साल की 14 साल तो 20 साल वह 35 साल पूरे कर गए ने। हुण 35 साल पूरे करने के बावजूद साडा बंदा बाहर नहीं आउंदे तो इहनूं आपां इक नॉर्मल गल ना समझिए। मतलब उन्होंने अपना सारा कानून जिहड़ा उन्हां दा जिहड़ा हमेशा उन्हां दे हक च भुगतदा है जिहड़ा उन्हां दी सहूलत लई बणिया है वह कानून भी उन्होंने छिक्के टंग के सिखां नूं अंदर टक्किया। ਤੁਸੀਂ ਗੱਲ ਕਾਨੂੰਨ ਦੀ ਕਰਦੇ ਪਏ ਹੋ ਭਾਰਤੀ ਕਾਨੂੰਨ ਨੂੰ ਅਸੀਂ ਪੜ੍ਹ ਕੇ ਦੇਖੀਏ ਤਾਂ ਭਾਰਤੀ ਕਾਨੂੰਨ ਦੀ ਜਿਹੜੀ ਸੰਵਿਧਾਨ ਦੀ ਧਾਰਾ ਆਪਾਂ 161 ਦੀ ਗੱਲ ਕਰ ਲਈਏ ਜਾਂ ਸੁਪਰੀਮ ਕੋਰਟ ਨੂੰ ਭਾਰਤੀ ਕਾਨੂੰਨ ਦੀ ਜਿਹੜੀ ਧਾਰਾ 142 ਹੈ ਉਹ ਹੱਕ ਦਿੰਦੀ ਹੈ ਕਿ ਉਹ ਜਿਹੜੇ ਕਿਸੇ ਨੂੰ ਵੀ ਜਿਹੜਾ ਬਾਹਰ ਕੱਢ ਸਕਦੀ ਹੈ। ਐਗਜ਼ਾਮਪਲ ਆਪਾਂ ਨੂੰ ਜਿਹੜੀ ਆ ਰਾਜੀਵ ਗਾਂਧੀ ਕਤਲ ਕੇਸ ਦੇ ਵਿੱਚ ਦੇਖਣ ਨੂੰ ਮਿਲੀ ਹੈ। ਇਸ ਮਸਲੇ ਦੇ ਉੱਪਰ ਨਿਆਂਪਾਲਿਕਾ ਵੀ ਚੁੱਪ ਹੈ ਕਿਉਂ ਨਿਆਂਪਾਲਿਕਾ ਫਿਰ ਲੱਗਦਾ ਪਿਆ ਚਲੋ ਆਪਾਂ ਇਹਨਾਂ ਦੀ ਸਿਆਸਤਦਾਨਾਂ ਦੀ ਤੇ ਗੱਲ ਕਰ ਦਈਏ ਕਿ ਇਹਨਾਂ ਨੂੰ ਆਪਣੀਆਂ ਵੋਟਾਂ ਨਾਲ ਪਿਆਰ ਹੈ ਨਿਆਂਪਾਲਿਕਾ ਵੀ ਕਿਉਂ ਚੁੱਪ ਹੈ। देखो इस देश की बहु गिणती जिहड़ी है उन्हूं सिखां नूं जलील करके बेपत करके मजा आउंदा है। जिहड़ा दूजा राजीव गांधी का कातल है उन्हां दे विचों ही वह बाहर आ जाए उन्होंने कोई एडा मसला नहीं पर सिख जदों बाहर आउंदा है उन्होंने ऐ लगता भी साडी पोजीशन चैलेंज हो गई है। वह सिखां नूं सदीवी गुलाम बना के रखना चाहुंदे ने। सो जदों सिख बाहर आउंदा है उन्हां नूं उन्हां दी पोजीशन चैलेंज हुंदी नजर आउंदी तां करके न्यायपालिका भी बहु गिणती तों बाहर नहीं चलदी। न्यायपालिका ने कसाब नूं फांसी दित्ती ते बकायदा तौर ते लिखिया भी बहु गिणती दी नूं संतुष्ट कर ली भावें इहनूं फांसी सज़ा बणदी सी नहीं बणदी सी वक्खरा विशा है केवल बहु गिणती नूं खुश कर ली संतुष्ट कर ली सानूं फांसी देनी पई। इह उहनां दा मैंडेट सी उदों हैं। हुण सानूं इह समझणा चाहीदा भी अज भी जिहड़ी न्यायपालिका है उह बहु गिणती दी खुशी ते नाराजगी दा कम्म करदी है। सिखां नूं छड्डियां बहु गिणती नाराज हुंदी है इस करके उह कानून छिक्के टंगण नूं वी तैयार ने। ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦਾ ਦੇਖਦੇ ਪਏ ਹੋ ਕਿਉਂਕਿ ਤਕਰੀਬਨ 1 ਸਾਲ ਦਾ ਸਮਾਂ ਹੋ ਚੁੱਕਿਆ ਵੈ ਸਰਕਾਰ ਵੱਲੋਂ ਵੀ ਲੱਗਦਾ ਨਹੀਂ ਪਿਆ ਕਿ ਬਹੁਤੇ ਕੋਈ ਸਕਾਰਾਤਮਕ ਕਦਮ ਇਸ ਵਿਸ਼ੇ ਦੇ ਉੱਪਰ ਉਠਾਏ ਗਏ ਨੇ ਸਿੱਖਾਂ ਦੇ ਮਸਲਿਆਂ ਨੂੰ ਲੈ ਕੇ ਮੁੱਦਾ ਚਾਹੇ ਬੇਦਵੀਆਂ ਦਾ ਹੋਵੇ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਹੋਵੇ। ਮੈਂ ਇੱਕ ਤੁਹਾਨੂੰ ਦੁਬਾਰਾ ਗੱਲ ਉੱਥੇ ਘੁੰਮ ਕੇ ਆ ਜਾਂਦੀ ਹੈ। ਦੇਖੋ ਜਿੱਥੇ ਬਹੁ ਗਿਣਤੀ ਨੂੰ ਖੁਸ਼ ਕਰਨ ਦੀ ਤੇ ਨਾਰਾਜ਼ ਕਰਨ ਦੀ ਗੱਲ ਹੈ ਪੰਜਾਬ ਦੀ ਸਰਕਾਰ ਵੀ ਉਹਦਾ ਟੂਲ ਬਣਦੀ ਹੈ। ਇੱਥੇ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਦੀਪ ਸਿੱਧੂ ਦਾ ਕਤਲ ਹੁੰਦਾ ਉਸ ਤੋਂ ਬਾਅਦ ਸੰਦੀਪ ਨੰਗਲ ਅੰਬੀਆਂ ਦਾ ਕਤਲ ਹੁੰਦਾ। ਤੁਸੀਂ ਵੇਖਿਆ ਵੀ ਕਿਸੇ ਨੇ ਹਥਿਆਰਾਂ ਦੀ ਜਾਂਚ ਕਰਾਈ ਹੋਵੇ ਜਾਂ ਲਾਇਸੈਂਸ ਕੈਂਸਲ ਕੀਤੀ ਹੋਣ ਕੋਈ ਰੌਲਾ ਪਿਆ ਹੋਵੇ ਨਹੀਂ ਪਿਆ। ਸੁਧੀਰ ਸੂਰੀ ਦਾ ਕਤਲ ਹੋਇਆ ਤੇ ਪ੍ਰਦੀਪ ਦਾ ਕਤਲ ਹੋਇਆ ਜਿਹੜਾ ਪ੍ਰੇਮੀ ਆ ਦੋਵਾਂ ਦੇ ਕਤਲ ਦੇ ਉੱਤੇ ਏਡਾ ਰੌਲਾ ਪੰਜਾਬ 'ਚ ਹਾਈ ਪ੍ਰੋਫਾਈਲ ਮੀਟਿੰਗਾਂ ਸਦੀਆਂ ਗਈਆਂ ਮੁੱਖ ਮੰਤਰੀ ਆਪ ਮੀਟਿੰਗਾਂ ਬੁਲਾਉਂਦਾ ਉਸ ਤੋਂ ਬਾਅਦ ਹਥਿਆਰਾਂ ਦੇ ਰਿਵਿਊ ਹੁੰਦੇ ਲਾਇਸੈਂਸ ਕੈਂਸਲ ਕੀਤੇ ਜਾਂਦੇ। ਸੋ ਇਹ ਸਾਰਾ ਕੁਝ ਕਿਉਂ ਵਾਪਰਦਾ ਸਿੱਖਾਂ ਦੇ ਕਤਲ ਦੇ ਉੱਤੇ ਬਹੁ ਗਿਣਤੀ ਨੂੰ ਕੋਈ ਫਰਕ ਨਹੀਂ ਪੈਂਦਾ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਉਸ ਗੱਲ ਦੇ ਉੱਤੇ। ਜਦੋਂ ਕੋਈ ਹਿੰਦੂ ਕਤਲ ਹੁੰਦਾ ਹੈ ਜਾਂ ਕੋਈ ਹੋਰ ਬੰਦਾ ਕਤਲ ਹੁੰਦਾ ਹੈ ਉਸ ਗੱਲ 'ਤੇ ਰੌਲਾ ਇਸ ਕਰਕੇ ਪੈਂਦਾ ਵੀ ਰਾਜ ਉਹਨਾਂ ਦਾ। ਸੋ ਇਹ ਰਾਜ ਕਰਨ ਵਾਲੀ ਧਿਰ ਦਾ ਬੰਦਾ ਮਰਦਾ ਇੱਕ ਸਾਡਾ ਜਿਹੜਾ ਗੁਲਾਮੀ
ਭੋਗ ਰਹੇ ਹਾਂ ਉਹਦਾ ਨਾਲ ਬੰਦਾ ਮਰਦਾ, ਦੋਵਾਂ 'ਚ ਫਰਕ ਹੈ। ਇਹ ਪਾਵਰ ਦੇ ਇੰਬੈਲੈਂਸ ਹੋਣ ਕਰਕੇ ਸਾਨੂੰ ਸਮਝਣਾ ਚਾਹੀਦਾ ਵੀ ਇੱਥੋਂ ਦੀ ਸਰਕਾਰ ਉਹਨਾਂ ਦਾ ਟੂਲ ਹੈ, ਇਹ ਉਹਨਾਂ ਨੂੰ ਖੁਸ਼ ਕਰਨ ਲਈ ਅਤੇ ਸਿੱਖਾਂ ਨੂੰ ਗੁਲਾਮ ਰੱਖਣ ਲਈ ਪੰਜਾਬ ਦਾ ਮੁੱਖ ਮੰਤਰੀ ਬਣਦਾ ਹੈ। ਪੰਜਾਬ ਦਾ ਮੁੱਖ ਮੰਤਰੀ ਚਾਹ ਕੇ ਜੇ ਸਵੇਰੇ ਕੋਈ ਇੰਡੀਵਿਜੁਅਲ ਸਟੈਂਡ ਲੈ ਲਵੇ ਪੰਜਾਬ ਦੇ ਹੱਕ 'ਚ, ਤਾਂ ਅਗਲੇ ਲਾਹ ਕੇ ਰਾਸ਼ਟਰਪਤੀ ਸ਼ਾਸਨ ਲਾ ਦੇਣਗੇ ਸਵੇਰੇ। ਸੋ ਆਪਾਂ ਇਹ ਸਮਝੀਏ ਵੀ ਜਿੰਨਾ ਚਿਰ ਗੁਲਾਮੀ ਦੂਰ ਨਹੀਂ ਹੁੰਦੀ ਉਹਨਾਂ ਚਿਰ ਕੁਛ ਨਹੀਂ ਹੋ ਸਕਦਾ। ਭਾਈ ਤਾਰੇ ਦੀ ਅਤੇ ਭਾਈ ਭਿਓਰੇ ਦੀ ਚਿੱਠੀ ਪੜ੍ਹੋ ਤੁਸੀਂ, ਭਾਈ ਜਗਤਾਰ ਸਿੰਘ ਤਾਰੇ ਦੇ ਭਾਈ ਭਿਓਰੇ ਦੀ ਚਿੱਠੀ ਪੜ੍ਹੋ। ਉਹ ਕਹਿੰਦੇ ਵੀ ਅਸੀਂ ਹੋਰ ਸਜ਼ਾ ਕੱਟਣ ਨੂੰ ਤਿਆਰ ਹਾਂ, ਅਸੀਂ ਫਾਂਸੀ ਦੇ ਚੜ੍ਹਨ ਨੂੰ ਤਿਆਰ ਹਾਂ, ਪਰ ਜਿਹੜਾ ਖਾਲਿਸਤਾਨ ਦਾ ਸਮਝੌਤਾ ਨਹੀਂ ਅਸੀਂ ਕਰਨਾ ਕੋਈ, ਖਾਲਿਸਤਾਨ ਦੀ ਪ੍ਰਾਪਤੀ ਤੋਂ ਬਿਨਾਂ ਸਿੱਖਾਂ ਦਾ ਕੋਈ ਹੱਲ ਨਹੀਂ ਹੋ ਗਿਆ। ਸੋ ਸਾਨੂੰ ਇਹ ਸਮਝਣਾ ਚਾਹੀਦਾ ਵੀ ਸਾਡੇ ਬੰਦੀ ਸਿੰਘ ਅੰਦਰ ਕਿਹੜੀ ਵਜ੍ਹਾ ਕਰਕੇ ਗਏ। ਜੇ ਤਾਂ ਉਹ ਵਜ੍ਹਾ ਹੱਲ ਹੁੰਦੀ ਹੈ ਤਾਂ ਉਹ ਬਾਹਰ ਆਉਣਗੇ ਜੀ ਸਦਕੇ, ਜੇ ਵਜ੍ਹਾ ਨਹੀਂ ਹੱਲ ਹੁੰਦੀ ਸਮਝੌਤਾ ਕਰਕੇ ਉਹਨਾਂ ਨੇ ਬਾਹਰ ਨਹੀਂ ਆਉਣਾ, ਕਿਉਂਕਿ ਉਹ ਸਮਝੌਤਾਵਾਦੀ ਹੁੰਦੇ ਤਾਂ ਹੁਣ ਨੂੰ ਆ ਜਾਂਦੇ, ਜਿਹੜੇ ਸਮਝੌਤੇ ਵਾਲੇ ਸੀ ਆ ਗਏ ਸੀ ਬਾਹਰ। ਅੱਛਾ ਸਮਾਜ ਦੀ ਇੱਕ ਜਮਾਤ, ਇੱਕ ਤੁਹਾਡੇ ਪ੍ਰਤੀ ਇੱਕ ਸਵਾਲ ਹੈ, ਉਹਨਾਂ ਨੇ ਕਿਹਾ ਕਿ ਪੁੱਛਿਓ ਜ਼ਰੂਰ ਭਾਈ ਸਾਹਿਬ ਨੂੰ, ਕਹਿੰਦੇ ਭਾਈ ਸਾਹਿਬ ਸਿਰਫ ਜਿਹੜੀ ਆ ਖਾਲਿਸਤਾਨ ਦੀ ਗੱਲ ਕਰਦੇ ਪਏ ਨੇ, ਐਜੂਕੇਸ਼ਨ ਦੀ ਗੱਲ ਨਹੀਂ ਕਰਦੇ ਪਏ। ਇੱਥੇ ਇੱਕ ਸਵਾਲ ਇਹ ਵੀ ਹੈਗਾ ਕਿ ਐਜੂਕੇਸ਼ਨ ਦੇ ਉੱਪਰ ਗੱਲ ਕਰਦੇ, ਇਹ ਗੱਲ ਵੀ ਜ਼ਰੂਰੀ ਹੋ ਜਾਂਦੀ ਕਿ ਐਜੂਕੇਸ਼ਨ ਕਿਸ ਤਰ੍ਹਾਂ ਦੀ ਹੋਵੇ, ਕਿਉਂਕਿ ਐਜੂਕੇਸ਼ਨ ਲੈ ਕੇ ਗਿੱਲ ਵਰਗਿਆਂ ਨੇ ਵੀ ਸਾਡੇ ਉੱਪਰ ਜਿਹੜੇ ਹਮਲੇ ਕੀਤੇ, ਤਾਂ ਇਸ ਵਿਸ਼ੇ ਨੂੰ ਜ਼ਰੂਰ ਕਲੀਅਰ ਕਰ ਦਿਓ ਕਿ ਜਿਹੜੀ ਅਕੈਡਮਿਕ ਐਜੂਕੇਸ਼ਨ ਹੈ। ਦੇਖੋ ਜਦੋਂ ਗੁਲਾਮੀ ਦੀ ਗੱਲ ਚੱਲਦੀ ਹੋਵੇ ਨਾ, ਉਹਦੇ 'ਚ ਸਾਰੀਆਂ ਇਹ ਗੱਲਾਂ ਆ ਜਾਂਦੀਆਂ। ਹੁਣ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਕਿਸੇ ਨੂੰ ਐਜੂਕੇਸ਼ਨ ਦੀ ਚਿੰਤਾ ਸੀ? ਨਹੀਂ ਸੀ, ਕਿਉਂਕਿ ਰਾਜ ਆਪਣਾ ਸੀ, ਆਪਣੇ ਬੱਚਿਆਂ ਨੂੰ ਕੀ ਪੜ੍ਹਾਉਣਾ ਕੀ ਨਹੀਂ ਉਹਨੂੰ ਪਤਾ ਹੈ। ਅੱਜ ਜਦੋਂ ਅਸੀਂ ਲਾਰਜਰ ਪ੍ਰੋਬਲਮ ਦੀ ਗੱਲ ਕਰ ਰਹੇ ਹਾਂ, ਅਸੀਂ ਜਦੋਂ ਐਜੂਕੇਸ਼ਨ ਦੇ ਢਾਂਚੇ ਨੂੰ ਫਰੋਲਣ ਲੱਗੀਏ, ਗੱਲ ਕਿੱਥੇ ਜਾ ਕੇ ਜੁੜਦੀ ਹੈ ਕਿ ਉਹ ਇਹੋ ਜਿਹੀ ਐਜੂਕੇਸ਼ਨ ਸਾਨੂੰ ਦੇ ਰਿਹਾ ਜਿਹੜੀ ਸਾਨੂੰ ਗੁਲਾਮ ਬਣਾ ਕੇ ਰੱਖਣ, ਜਿਹੜੀ ਸਾਨੂੰ ਆਜ਼ਾਦੀ ਵਾਲੇ ਰਾਹ ਤੋਂ ਰੋਕਣ, ਸਾਨੂੰ ਸਿੱਖੀ ਨਾਲੋਂ ਤੋੜਨ? ਉਹ ਕਿਉਂ ਦੇ ਰਿਹਾ? ਕਿਉਂਕਿ ਸਾਡਾ ਰਾਜ ਨਹੀਂ। ਹੁਣ ਜਦੋਂ ਅਸੀਂ ਰਾਜ ਦੀ ਗੱਲ ਕਰਦੇ ਹਾਂ, ਐਜੂਕੇਸ਼ਨ ਸਿਸਟਮ, ਹੈਲਥ ਕੇਅਰ ਸਿਸਟਮ, ਇਹ ਸਾਰਾ ਕੁਝ ਆਪਣੇ ਆਪ ਸੁਲਝਣਾ ਹੈ। ਇੱਥੋਂ ਤੱਕ ਹੁਣ ਹੈਲਥ ਕੇਅਰ ਹੈ, ਹੈਲਥ ਕੇਅਰ ਦੀਆਂ ਬਹੁਤੀਆਂ ਮੁਸ਼ਕਲਾਂ ਆਈਆਂ ਖਾਣ ਪੀਣ ਦੇ ਵਿਗੜਨ ਦੇ ਨਾਲ, ਇੱਥੇ ਪੈਸਟੀਸਾਈਡਸ ਆਏ। ਹੁਣ ਪੈਸਟੀਸਾਈਡਸ ਇਸ ਕਰਕੇ ਪੰਜਾਬ ਨੂੰ ਗ੍ਰੀਨ ਰੈਵੋਲਿਊਸ਼ਨ ਬਣਾਇਆ ਗਿਆ, ਇਹਦਾ ਇੱਥੇ ਟੈਸਟ ਕੀਤਾ ਗਿਆ, ਐਕਸਪੈਰੀਮੈਂਟ, ਕਿਉਂਕਿ ਇਹਨੂੰ ਲੈਬ ਦੀ ਤਰ੍ਹਾਂ ਵਰਤਿਆ ਗਿਆ ਵੀ ਇੱਥੇ ਬਿਮਾਰੀਆਂ ਫੈਲ ਜਾਣ, ਕੈਂਸਰ ਫੈਲ ਜਾਣ, ਕੋਈ ਪਰਵਾਹ ਨਹੀਂ। ਹੁਣ ਜੇ ਪੰਜਾਬ ਇੱਕ ਇੰਡੀਪੈਂਡੈਂਟ ਸਟੇਟ ਹੋਵੇ, ਜੇਕਰ ਰਾਜ ਹੋਵੇ ਪੰਜਾਬ ਦਾ, ਤੇ ਤੁਸੀਂ ਮੈਨੂੰ ਦੱਸੋ ਵੀ ਇਹ ਹੋ ਸਕਦਾ? ਕਦੇ ਵੀ ਨਹੀਂ ਪੋਸੀਬਲ ਵੀ ਇੱਥੇ ਇਹੋ ਜਿਹੇ ਪੈਸਟੀਸਾਈਡ ਜਿਹੜੇ ਬੈਨਡ ਹੋ ਗਏ ਦੁਨੀਆ ਭਰ 'ਚ ਉਹ ਵਰਤੇ ਜਾਣ, ਪਰ ਇੱਥੇ ਕੋਈ ਰੈਗੂਲੇਸ਼ਨਸ ਨਹੀਂ ਹੈਗੀ। ਸੋ ਜਦੋਂ ਸਲੇਵਰੀ ਦੀ ਗੱਲ ਚੱਲਦੀ ਹੈ, ਜਦੋਂ ਫਰੀਡਮ ਦੀ ਗੱਲ ਚੱਲਦੀ, ਆਜ਼ਾਦੀ ਦੀ ਗੱਲ ਚੱਲਦੀ ਹੈ, ਉਦੋਂ ਇਹ ਸਾਰੀਆਂ ਗੱਲਾਂ ਉਹਦੇ ਵਿੱਚ ਹੁੰਦੀਆਂ। ਆਜ਼ਾਦੀ ਇਕੱਲੇ ਇੱਕ ਮੁੱਦੇ ਪਿੱਛੇ ਨਹੀਂ ਲੜੀ ਜਾਂਦੀ, ਆਜ਼ਾਦੀ ਆਲ ਓਵਰ ਢਾਂਚੇ ਨੂੰ ਦੁਬਾਰਾ ਬਣਾਉਣ ਦਾ ਨਾਂ ਹੁੰਦਾ, ਔਰ ਦੁਬਾਰਾ ਢਾਂਚਾ ਅਸੀਂ ਆਪਣੀ ਸਹੂਲਤ ਦੇ ਮੁਤਾਬਕ ਖੜਾ ਕਰਨਾ, ਅਸੀਂ ਆਪਣੇ ਸੱਭਿਆਚਾਰ, ਆਪਣੇ ਧਰਮ ਦੇ ਮੁਤਾਬਕ ਢਾਂਚਾ ਖੜਾ ਕਰਨਾ, ਉਹਨੂੰ ਆਜ਼ਾਦੀ ਕਹਿੰਦੇ। ਸੋ ਇਸ ਕਰਕੇ ਇਹ ਗੱਲ ਸਮਝੀਏ ਵੀ ਐਜੂਕੇਸ਼ਨਲ ਸਿਸਟਮ ਜਿਹੜਾ ਹੈ ਅੱਜ ਆਪਣੇ ਕੋਲ ਕੀ ਪਾਵਰ ਹੈ। ਸਿੱਖਾਂ ਦੇ ਕੋਲ ਇਹ ਪਾਵਰ ਨਹੀਂ ਵੀ ਉਹ ਆਪਣਾ ਸਿਲੇਬਸ ਡਿਫਾਈਨ ਕਰ ਸਕਣ। ਹੈ ਸਾਨੂੰ ਜਿਹੜਾ ਵਾ ਮਹਾਰਾਣੇ ਪ੍ਰਤਾਪ ਬਾਰੇ ਪੜ੍ਹਾਇਆ ਜਾਂਦਾ, ਸਾਨੂੰ ਸ਼ਿਵਾਜੀ ਮਰਾਠੇ ਬਾਰੇ ਪੜ੍ਹਾਇਆ ਜਾਂਦਾ, ਸਾਨੂੰ ਬੰਦਾ ਸਿੰਘ ਬਹਾਦਰ ਬਾਰੇ ਨਹੀਂ ਪੜ੍ਹਾਇਆ ਜਾਂਦਾ, ਸਾਨੂੰ ਇੱਥੋਂ ਦੇ ਬਾਬਾ ਬਘੇਲ ਸਿੰਘ ਬਾਰੇ ਨਹੀਂ ਪੜ੍ਹਾਇਆ ਜਾਂਦਾ, ਹੈ ਸੁੱਖਾ ਸਿੰਘ, ਮਹਿਤਾਬ ਸਿੰਘ ਬਾਰੇ ਨਹੀਂ ਪੜ੍ਹਾਇਆ ਜਾਂਦਾ। ਕਿਉਂ ਨਹੀਂ ਪੜ੍ਹਾਇਆ ਜਾਂਦਾ? ਉਹ ਇਸ ਕਰਕੇ ਵੀ ਐਜੂਕੇਸ਼ਨਲ ਸਿਸਟਮ ਸਲੇਵਰੀ ਦਾ ਬੜਾ ਵੱਡਾ ਟੂਲ ਹੈ, ਔਰ ਉਹ ਸਿਸਟਮ ਨੂੰ ਜੇ ਤੁਸੀਂ ਬਦਲਣਾ ਹੈ, ਤੁਸੀਂ ਇਕੱਲੇ ਸਿਸਟਮ ਲਈ ਨਹੀਂ ਲੜ ਸਕਦੇ। ਆ ਜਾ ਕੇ ਜਿਨ੍ਹਾਂ ਨੇ ਉਹਨੂੰ ਡਿਫਾਈਨ ਕਰਨਾ ਹੈ, ਪਾਵਰ ਉਹਨਾਂ ਕੋਲ ਹੈ, ਲੜਾਈ ਹਮੇਸ਼ਾ ਪਾਵਰ ਦੀ ਹੁੰਦੀ ਹੈ। ਪਾਵਰ ਨੂੰ ਗ੍ਰੈਬ ਕਰਨ ਦੇ ਨਾਲ, ਪਾਵਰ ਨੂੰ ਹਥਿਆਉਣ ਦੇ ਨਾਲ ਸਾਰਾ ਕੁਝ ਤੁਹਾਡੇ ਹੱਥ 'ਚ ਆ ਜਾਂਦਾ। ਸੋ ਇਸ ਕਰਕੇ ਇਹ ਸਮਝੀਏ ਆਪਾਂ ਵੀ ਪਾਵਰ ਦੀ ਜੇ ਲੜਾਂਗੇ ਤੇ ਸਾਰਾ ਕੁਝ ਆਜੂਗਾ। ਜੇ ਇੱਕ ਇੱਕ ਮੁੱਦੇ ਲਈ ਲੜਨ ਤੁਰ ਪਏ ਵੱਖਰਾ ਵੱਖਰਾ, ਤੇ ਉਹ ਮੁੱਦੇ ਤੇ ਅਖੀਰ ਤੇ ਜਾ ਕੇ ਜਦੋਂ ਫੋਲੀ ਦਾ ਸਾਰਾ ਕੁਝ, ਗੱਲ ਉੱਥੇ ਆਣ ਕੇ ਡਿੱਗ ਜਾਂਦੀ ਵੀ ਇਹਨਾਂ ਨੇ ਸਾਨੂੰ ਗੁਲਾਮ ਬਣਾਇਆ ਤੇ ਗੁਲਾਮੀ ਕਰਕੇ ਸਾਰੇ ਸਾਡੇ ਤੇ ਆ ਰਿਹਾ ਸਾਰਾ ਕੁਝ। ਜੀ ਜੀ, ਧੰਨਵਾਦ। ਤਾਂ ਇਹ ਸਨ ਭਾਈ ਅੰਮ੍ਰਿਤਪਾਲ ਸਿੰਘ।